ਕਹਿੰਦੇ ਹਾਊ ਡਿਡ ਕ੍ਰਿਕਟ ਓਰੀਜਿਨੇਟ ਇਨ ਇੰਡੀਆ। ਹੁਣ ਆਪਣਾ ਮੇਨ ਕੁਐਸਚਨ ਆਇਆ, ਕਹਿੰਦੇ ਇੰਡੀਆ ਦੇ ਵਿੱਚ ਕ੍ਰਿਕਟ ਕਿਵੇਂ ਓਰੀਜਿਨੇਟ ਹੋਈ। ਦ ਬ੍ਰਿਟਿਸ਼, ਆਪਾਂ ਇਹ ਸਭ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਦੇ ਵਿੱਚ ਕ੍ਰਿਕਟ ਇੰਟਰੋਡਿਊਸ ਕਿਹੜੇ ਕੰਟਰੀ, ਕਿਹੜੀ ਕੰਟਰੀ ਨੇ ਕੀਤੀ ਸੀ, ਕੋਈ ਮੈਨੂੰ ਦੱਸੂਗਾ? ਇੰਗਲੈਂਡ ਨੇ, ਆਸਟ੍ਰੇਲੀਆ ਨੇ, ਕਿਹਨੇ ਕੀਤੀ ਸੀ? ਵੈਰੀ ਗੁੱਡ, ਹਾਂਜੀ ਇੰਗਲੈਂਡ ਸਹੀ ਆਂਸਰ ਹੈ। ਇੰਗਲੈਂਡ ਨੇ ਆਪਾਂ ਨੂੰ ਇੰਟਰੋਡਿਊਸ ਕੀਤੀ। ਦ ਬ੍ਰਿਟਿਸ਼ ਬਰਾਊਟ ਕ੍ਰਿਕਟ ਟੂ ਇੰਡੀਆ ਇਨ ਅਰਲੀ 70s। ਅਰਲੀ 70s, 17ਵੀਂ ਸਦੀ ਦੇ ਸ਼ੁਰੂ ਵਿੱਚ ਕਹਿੰਦੇ ਕ੍ਰਿਕਟ ਆਪਾਂ ਨੂੰ ਇੰਟਰੋਡਿਊਸ ਕੀਤੀ ਇੰਗਲੈਂਡ ਨੇ, ਵਿਦ ਦ ਫਸਟ ਕ੍ਰਿਕਟ ਮੈਚ ਪਲੇਡ ਇਨ 1721। ਇੰਡੀਆ ਦੇ ਵਿੱਚ ਕਹਿੰਦੇ ਫਸਟ ਕ੍ਰਿਕਟ ਮੈਚ ਖੇਡਿਆ ਗਿਆ 1721 ਦੇ ਵਿੱਚ। ਇਟ ਵਾਜ ਪਲੇਡ ਐਂਡ ਅਡੋਪਟਿਡ ਬਾਏ ਕੋਹਲੀਜ਼ ਐਂਡ ਕੋਹਲੀਜ਼ ਆਫ ਗੁਜਰਾਤ ਬਿਕੋਜ਼ ਦੇ ਵਰ ਸੀ ਪਾਇਰੇਟਸ। ਹੁਣ ਸੀ ਪਾਇਰੇਟਸ ਕੀ ਹੁੰਦਾ? ਸੀ ਪਾਇਰੇਟਸ ਹੁੰਦਾ ਸਮੁੰਦਰੀ ਲੁਟੇਰੇ, ਜਿਹੜੇ ਵੀ ਮਤਲਬ ਜਹਾਜ਼ ਵਗੈਰਾ ਸਮੁੰਦਰ ਦੇ ਰਾਹੀਂ ਬ੍ਰਿਟਿਸ਼ਰ ਸੀਗੇ ਜਿਹੜੇ, ਉਹ ਸਮਾਨ ਲੈ ਕੇ ਆਉਂਦੇ ਸੀ ਆਪਣਾ ਇੰਡੀਆ ਦੇ ਵਿੱਚ। ਕੋਹਲੀਜ਼ ਮਤਲਬ ਇੱਕ ਕਾਸਟ ਹੈ ਗੁਜਰਾਤ ਦੇ ਵਿੱਚ, ਉਹ ਜਹਾਜ਼ਾਂ ਨੂੰ ਲੁੱਟਦੇ ਸੀ ਪਾਇਰੇਟਸ ਸੀਗੇ। ਓਕੇ, ਐਂਡ ਆਊਟਲੈਟ ਹੂ ਆਲਵੇਜ਼ ਲੂਟ ਦ ਬ੍ਰਿਟਿਸ਼ ਸ਼ਿਪਸ। ਸੋ ਈਸਟ ਇੰਡੀਆ ਕੰਪਨੀ ਟ੍ਰਾਈਡ ਟੂ ਮੈਨੇਜ ਦ ਕੋਹਲੀਜ਼ ਇਨ ਕ੍ਰਿਕਟ ਐਂਡ ਬੀਨ ਸਕਸੈਸਫੁਲ। ਤੇ ਜਿਹੜੇ ਇੰਗਲੈਂਡ ਦੇ ਲੋਕ ਸੀ, ਬ੍ਰਿਟਿਸ਼ਰਸ ਸੀ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਕੋਹਲੀਜ਼ ਨੂੰ, ਕਿ ਇਹਨਾਂ ਦਾ ਧਿਆਨ ਭਟਕਾਨੇ ਆਗੇ ਵੀ ਤਾਂ ਕਰਕੇ ਸਾਡੇ ਜਿਹੜੇ ਸ਼ੀਪਸ ਨੇ ਉਹ ਹੋਰ ਨਾ ਲੁੱਟੇ ਜਾਣ। ਓਕੇ, ਤੇ ਉਹਨਾਂ ਨੇ ਉਹ ਇਸ ਗੱਲ ਦੇ ਵਿੱਚ ਸਕਸੈਸਫੁਲ ਵੀ ਹੋ ਗਏ ਸੀ। ਇਨ 1848 ਦ ਪਾਰਸੀ ਕਮਿਊਨਿਟੀ ਇਨ ਮੁੰਬਈ ਫੋਰਮਡ ਦ ਓਰੀਐਂਟਲ ਕ੍ਰਿਕਟ ਕਲੱਬ। ਇਹ ਫਸਟ ਓਰੀਐਂਟਲ ਕ੍ਰਿਕਟ ਕਲੱਬ ਸੀਗਾ ਇੰਡੀਆ ਦਾ ਵਿੱਚ, ਇੰਡੀਆ ਦੇ ਵਿੱਚ ਜਿਹੜਾ ਫਸਟ ਟਾਈਮ ਕੋਈ ਕ੍ਰਿਕਟ ਨਾਲ ਰਿਲੇਟਡ ਕੋਈ ਚੀਜ਼ ਬਣੀ ਸੀ। ਦ ਫਸਟ ਕ੍ਰਿਕਟ ਕਲੱਬ ਟੂ ਬੀ ਐਸਟੈਬਲਿਸ਼ਡ ਬਾਈ ਇੰਡੀਅਨਸ, ਇੰਡੀਅਨਸ ਨੇ ਫਸਟ ਕ੍ਰਿਕਟ ਕਲੱਬ ਬਣਾਇਆ ਸੀ। ਆਫਟਰ ਸਲੋ ਬਿਗਨਿੰਗ, ਕਹਿੰਦੇ ਹੌਲੀ ਹੌਲੀ ਏਦਾਂ ਸ਼ੁਰੂਆਤ ਹੁੰਦੀ ਗਈ। ਸ਼ੁਰੂਆਤ ਕਿੱਦਾਂ ਹੋਈ? ਉਹਨਾਂ ਨੂੰ ਮਤਲਬ ਲੁੱਟ ਖੋਹ ਕਰਨ ਤੋਂ ਰੋਕਣ ਦੇ ਲਈ ਬ੍ਰਿਟਿਸ਼ਰਸ ਨੇ ਇਹ ਗੇਮ ਇੰਟਰੋਡਿਊਸ ਕੀਤੀ ਸੀ, ਜਿਹਦੇ ਵਿੱਚ ਉਹ ਪ੍ਰੋਪਰਲੀ ਸਕਸੈਸਫੁਲ ਵੀ ਹੋ ਗਏ ਸੀ। ਏਦਾਂ ਸ਼ੁਰੂਆਤ ਹੁੰਦੀ ਗਈ ਤੇ ਯੂਰੋਪੀਅਨਸ ਇਵੈਂਚੁਅਲੀ ਇਨਵਾਈਟਿਡ ਦ ਪਾਰਸੀਸ ਟੂ ਪਲੇ ਅ ਮੈਚ ਇਨ 1877। ਤੇ ਇੰਡੀਅਨਸ ਦਾ ਕ੍ਰਿਕਟ ਦੇ ਵਿੱਚ ਇੰਟਰਸਟ ਦੇਖਦੇ ਹੋਏ ਜਿਹੜੇ ਯੂਰੋਪੀਅਨ ਸੀਗੇ, ਉਹਨਾਂ ਨੇ ਇਨਵਾਈਟ ਕੀਤਾ ਇੰਡੀਅਨਸ ਨੂੰ ਕਿ ਸਾਡੇ ਨਾਲ ਮੈਚ ਖੇਡੋ। ਕਿੰਨੀ ਕਿੰਨੀ ਈਸਵੀ ਦੇ ਵਿੱਚ, ਕਿਹੜੇ ਈਅਰ ਦੇ ਵਿੱਚ? 1877। ਓਕੇ ਹਾਂਜੀ, ਇਸ ਕਨਸੈਪਟ ਕਲੀਅਰ ਹੋ ਗਿਆ ਕਿ ਕ੍ਰਿਕਟ ਮਤਲਬ ਆਪਣੇ ਕੋਲ ਆਈ ਕਿੱਥੋਂ, ਇੰਡੀਆ ਦੇ ਵਿੱਚ ਇੰਟਰੋਡਿਊਸ ਕਿਉਂ ਹੋਈ ਤੇ ਕਿਵੇਂ ਹੋਈ।